ਹਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵੈਲਕਮ ਟੂ ਮਾਈ ਯੂਟਿਊਬ ਚੈਨਲ ਤੇ ਚੈਨਲ ਦਾ ਨਾਮ ਤੁਹਾਨੂੰ ਪਤਾ ਹੀ ਆ ਪਿੱਛੋਂ ਡਾਲਰ ਦੀ ਆਵਾਜ਼ ਨੂੰ ਇਗਨੋਰ ਕਰਿਓ ਤੇ ਆਪਾਂ ਵੱਧਦੇ ਆ ਵੀਡੀਓ ਦੀ ਤਰ ਤੇ ਆਪਣਾ ਅੱਜ ਵਲੌਗ ਬਹੁਤ ਹੀ ਵਧੀਆ ਹੋਣ ਜਾ ਰਿਹਾ ਹੈ ਅੱਜ ਦਾ ਵਲੌਗ ਹੈਗਾ ਵਾ ਆਪਣਾ ਪ੍ਰੈਂਕ ਕਰਨਾ ਆਪਾਂ ਤੇ ਪ੍ਰੈਂਕ ਕਰਨਾ ਗਿੰਨੀ ਤੇ ਤੁਹਾਨੂੰ ਪਤਾ ਹੀ ਆ ਗਿੰਨੀ ਦਾ ਗਿੰਨੀ ਸੋਨੀ ਮੈਮ ਤੇ ਅੱਜ ਆਪਾਂ ਉਹਨਾਂ ਦੇ ਪ੍ਰੈਂਕ ਕਰਾਂਗੇ ਹਾਸੀਆਂ ਖੇਡੀਆਂ ਕਰਾਂਗੇ ਪੂਰਾ ਐਂਡ ਤੱਕ ਵਲੌਗ ਦੇਖਿਓ ਬਹੁਤ ਇੰਟਰਸਟਿੰਗ ਵਲੌਗ ਹੋਣ ਲੱਗਾ ਤੇ ਬਹੁਤ ਹੀ ਫਨੀ ਹੋਣ ਲੱਗਾ ਵਲੌਗ ਤੇ ਇੱਦਾਂ ਹੀ ਵਲੌਗਾਂ ਨੂੰ ਪਿਆਰ ਦਿਓ ਜਿੱਦਾਂ ਪਹਿਲਾਂ ਦਿੰਦੇ ਅਸੀਂ ਤੇ ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਓ ਤੇ ਆਪਾਂ ਹੁਣ ਲਾਉਂਦੇ ਉਹਨਾਂ ਨੂੰ ਕੋਲ ਤੇ ਆਪਾਂ ਕੋਲ ਉਹਨਾਂ ਨੂੰ ਲਾ ਕੇ ਤੇ ਆਪਾਂ ਕਹਿਣਾ ਵਾ ਵੀ ਤੁਹਾਡਾ ਹੀ ਮਤਲਬ ਰਿਸ਼ਤਾ ਦੇਖਿਆ ਵਾ ਇੱਦਾਂ ਉੱਦਾਂ ਮੈਂ ਵੀ ਮਤਲਬ ਕੀ ਇਹਨੂੰ ਕਹਿੰਦੇ ਆ ਮੈਂ ਵੀ ਮਤਲਬ ਮੁੰਡੇ ਨੂੰ ਦੇਖਿਆ ਵਾ ਮੁੰਡਾ ਬਹੁਤ ਹੀ ਚੰਗਾ ਵਾ ਡਾਲਰ ਭੌਂਕੀ ਜਾਂਦਾ ਇਗਨੋਰ ਕਰੋ ਤੇ ਮੁੰਡਾ ਬਹੁਤ ਚੰਗਾ ਵਾ ਤੇ ਫੈਮਿਲੀ ਵੀ ਉਹਨਾਂ ਦੀ ਬਹੁਤ ਚੰਗੀ ਆ ਸਾਡੀ ਫੈਮਿਲੀ ਨੂੰ ਉਹ ਜਾਣਦੇ ਆ ਤੇ ਆਪਾਂ ਇੱਦਾਂ ਇੱਦਾਂ ਦੀਆਂ ਗੱਲਾਂ ਕਰਾਂਗੇ ਕੁਛ ਤੇ ਵਲੌਗ ਤੁਸੀਂ ਐਂਡ ਤੱਕ ਦੇਖਿਓ ਬਹੁਤ ਹੀ ਵਧੀਆ ਹੋਣ ਲੱਗਾ ਮੈਨੂੰ ਤਾਂ ਲੱਗਦਾ ਵਾ ਬਾਕੀ ਤੁਸੀਂ ਦੇਖ ਲਿਓ ਤੇ ਇੱਦਾਂ ਹੀ ਸਾਨੂੰ ਸੁਜੈਸਟ ਵੀ ਕਰਿਆ ਕਰੋ ਵਲੌਗ ਕਿਸ ਚੀਜ਼ ਦਾ ਬਣਾਈਏ ਤੇ ਲੈਟਸ ਗੈਟ ਸਟਾਰਟਡ ਸੋ ਗਾਈਸ ਆਪਾਂ ਫੋਨ ਲਾਉਣ ਜਾਣ ਲੱਗੇ ਹਾਂ ਤੇ ਆਪਾਂ ਲਾ ਲਿਆ ਫੋਨ ਕੁੱਤਿਆਂ ਦੀ ਆਵਾਜ਼ ਨੂੰ ਇਗਨੋਰ ਕਰਿਓ ਸੀਰੀਅਸ ਹੋ ਕੇ ਗੱਲ ਕਰਾਂਗੇ ਬਿਲਕੁਲ ਸੀਰੀਅਸ ਹੋ ਕੇ ਗੱਲ ਕਰਾਂਗੇ ਰਿਐਕਸ਼ਨ ਕਵਰ ਕਰਨੇ ਆ ਕੀ ਕਹਿੰਦੇ ਚੱਕ ਲੈਣ ਹੈਲੋ ਹਾਂਜੀ ਕਿੱਦਾਂ ਬਹੁਤ ਵਧੀਆ ਕੀ ਕਰਦੇ ਅੱਛਾ ਠੀਕ ਆ ਹੋਰ ਘਰ ਪਰਿਵਾਰ ਬਸ ਕੈਮ ਮੈਂ ਚੱਲ ਤੁਸੀਂ ਤੇ ਫੋਨ ਕਰਨਾ ਨੀ ਮੈਂ ਕਿਹਾ ਚੱਲ ਮੈਂ ਕਰ ਲਾ ਅੱਛਾ ਅੱਛਾ ਚਲੋ ਛੱਡੋ ਯਾਰ ਇਹ ਤਾਂ ਗੱਲਾਂ ਚੱਲਦੀਆਂ ਰਹਿਣੀਆਂ ਸਾਰੇ ਵਧੀਆ ਤੁਸੀਂ ਦੱਸੋ ਚਲੋ ਵਧੀਆ ਚਾਹੀਦਾ ਤੇ ਉਹ ਕੁਛ ਨੀ ਯਾਰ ਇੱਕ ਗੱਲ ਜੀ ਕਰਨੀ ਸੀ ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਸੀਰੀਅਸ ਗੱਲ ਆ ਕੋਈ ਹਾਸੇ ਵਾਲੀ ਕੋਈ ਇਹ 'ਚ ਗੱਲ ਨੀ ਠੀਕ ਆ ਤੁਸੀਂ ਕਹਿਣਾ ਹਾਸੇ ਵਾਲੀ ਕੋਈ ਗੱਲ ਨੀ ਸੀਰੀਅਸ ਗੱਲ ਆ ਮਜ਼ਾਕ ਨਾ ਮਜ਼ਾਕ ਰਿਹਾ ਤੁਸੀਂ ਹਲੇ ਵੀ ਹੈ ਉਹ ਸੱਚੀ ਸੀਰੀਅਸ ਗੱਲ ਆ ਤੁਸੀਂ ਹੱਸਣ ਦੇ ਹੋਣੇ ਬਹੁਤ ਜ਼ਿਆਦਾ ਸੀਰੀਅਸ ਗੱਲ ਆ ਲਾਈਫ ਦੇ ਲਾਈਫ ਲਾਈਫ ਤੁਸੀਂ ਮਤਲਬ ਹੈ ਨਾ ਕੀ ਇਹਨੂੰ ਕਹਿੰਦੇ ਆ ਲਾਈਫ ਜਿੰਨਾ ਲਾਈਫ ਸਪੈਂਡ ਕਰਨੀ ਨਾ ਤੁਸੀਂ ਆਪਣੀ ਮਤਲਬ ਉਹਦੇ ਰਿਲੇਟਡ ਮੈਂ ਗੱਲ ਕਰਨ ਲੱਗਾ ਵਾ ਸਟੋਕ ਦੀ ਵੈਲਿਊ ਅਪ ਜਾਊਗੀ ਇਹਦੇ ਵਿੱਚ ਮੈਂ 700 ਰੁਪਏ ਦਾ ਫੋਰਕਾਸਟ ਅਪ ਕਰਨ ਲੱਗਾ ਸੋ ਹਾਂਜੀ ਗਾਇਸ ਮੇਰਾ ਫੋਰਕਾਸਟ ਸਹੀ ਨਿਕਲਿਆ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਆਪਾਂ ਇਹ ਅਮਾਊਂਟ ਨੂੰ 24 ਘੰਟੇ ਦੇ ਅੰਦਰ ਅੰਦਰ ਪੇਟੀਐਮ ਜਾਂ ਬੈਂਕ ਅਕਾਊਂਟ ਵਿੱਚ ਵਿਦਡਰਾਅਲ ਕਰ ਸਕਦੇ ਹਾਂ ਗਾਇਸ ਦਾ ਮੀਡੀਅਮ ਡਿਪੋਜ਼ਿਟ 350 ਰੁਪਏ ਦਾ ਅਗਰ ਤੁਸੀਂ ਮੇਰਾ ਪ੍ਰੋਵਾਈਡਡ ਪ੍ਰੋਮੋ ਕੋਡ ਯੂਜ਼ ਕਰਦੇ ਹੋ ਤੇ ਤੁਹਾਡਾ ਜੋ ਡਿਪੋਜ਼ਿਟ ਆ ਉਹ ਡਬਲ ਹੋ ਜਾਊਗਾ ਟਾਪ ਆਫ 400 ਮੀਨਸ 800 ਤੁਹਾਨੂੰ ਤੁਹਾਡੇ ਡੈਮੋ ਅਕਾਊਂਟ ਵਿੱਚ 65,000 ਰੁਪਏ ਮਿਲਣਗੇ ਜਿਸ ਨਾਲ ਤੁਸੀਂ ਟ੍ਰੇਡਿੰਗ ਲਰਨਿੰਗ ਸਕਿੱਲ ਐਂਡ ਸਟ੍ਰੈਟਜੀ ਪ੍ਰੈਕਟਿਸ ਕਰ ਸਕਦੇ ਹੋ ਇਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਬਾਕਸ ਦਿੱਤਾ ਹੈ ਫਟਾਫਟ ਜਾ ਕੇ ਐਪਲੀਕੇਸ਼ਨ ਡਾਊਨਲੋਡ ਕਰੋ ਡਾਊਨਲੋਡ ਕਰਨ ਤੋਂ ਬਾਅਦ ਐਪਲੀਕੇਸ਼ਨ ਇੰਜੋਏ ਕਰੋ ਐਂਡ ਹਾਂ ਗਾਇਸ ਆਈ ਐਮ ਬਿਨੋਮਿਸਟ ਆਰ ਯੂ ਹਾਂ ਤੁਸੀਂ ਹਲੇ ਵੀ ਹਾਸੇ 'ਚ ਗੱਲ ਲੈ ਆਨੇ ਆ ਤੇ ਹੋਰ ਹੁਣ ਤੂੰ ਮੇਰੇ ਕੋਲ ਵੀ ਐਕਸਪੈਕਟ ਕਰ ਰਿਹਾ ਯਾਰ ਮੈਂ ਸੀਰੀਅਸ ਟੌਪਿਕ ਤੇ ਗੱਲ ਕਰਨੀ ਤੁਸੀਂ ਹਸਾਈ ਆਨੇ ਯਾਰ ਖਾਦਾ ਮਤਲਬ ਹੱਸੇ ਹੋਣਾ ਤੁਸੀਂ ਹੱਸਣਾ ਸੱਚ ਆ ਗੱਲ ਉਹ ਮੈਂ ਗੋੜ ਦਾ ਕਰੋ ਤੁਸੀਂ ਉਦੋਂ ਕਰਨਾ ਉਹ ਮੈਂ ਗੋੜ ਤੇ ਉਹ ਮੈਂ ਪੰਡਤ ਤੋਂ ਗਿਆ ਸੀ ਤੇ ਉਹਨੇ ਮਤਲਬ ਦੱਸਿਆ ਵਾ ਨਹੀਂ ਨਹੀਂ ਉਹ ਗੱਲ ਨੀ ਆ ਚਲੋ ਸਾਰੀਆਂ ਗੱਲਾਂ ਛੱਡੋ ਯਾਰ ਮੈਂ ਤੁਹਾਨੂੰ ਗੱਲ ਦੱਸਦਾ ਪਤਾ ਕੀ ਹੋਇਆ ਜਿੱਦਾਂ
ਹੁਣ ਮੈਂ ਤੁਹਾਨੂੰ ਸ਼ੁਰੂ ਕਿੱਥੋਂ ਕਰਾਂ ਯਾਰ, ਗੱਲ ਮੈਨੂੰ ਸਮਝ ਨਹੀਂ ਲੱਗਦੀ ਪਈ ਹੈ ਯਾਰ, ਕੀ ਕਵਾਂ ਯਾਰ ਹੁਣ ਹੈ। ਮੈਂ ਇਹ ਸੋਚਣ ਡਿਆ ਵੀ ਗੱਲ ਕਿਥੋਂ ਸ਼ੁਰੂ ਕਰਾਂ, ਇੰਨੀ ਸੀਰੀਅਸ ਗੱਲ ਆ। ਹਾਂ ਨਹੀਂ ਨਹੀਂ ਉਹ ਨੀ ਗੱਲ, ਚਲੋ ਹੁਣ ਮੈਂ ਦੱਸ ਹੀ ਦਿੰਦਾ ਵਾ, ਫੋਨ ਜੇ ਲਾਇਆ ਹੀ ਆ। ਉਹ ਗੱਲ ਏਦਾਂ ਵਾ, ਮੈਂ ਭੁੱਲ ਗਿਆ ਅੱਛਾ ਚਲੋ ਛੱਡੋ ਯਾਰ, ਤੁਸੀਂ ਮਤਲਬ ਵਿਆਹ ਬਾਰੇ ਕੁਛ ਸੋਚਿਆ ਵਾ ਆਪਣੇ? ਲੈ ਯਾਰ ਹੁਣ ਕੁਛ ਨਾ ਕੁਛ ਤੇ ਸੋਚਣਾ ਹੀ ਪੈਣਾ। ਪੰਡਿਤ ਜੀ ਨੇ ਨੀ ਕਿਹਾ, ਮੈਂ ਤੁਹਾਨੂੰ ਹੁਣ ਦੱਸਣ ਲੱਗਾ। ਇਹ ਆ ਚੱਕਰ ਵੀ ਇੱਕ ਮੁੰਡਾ ਵਾ, ਠੀਕ ਆ, ਹਾਂ ਇੱਕੋ ਹੀ ਆ। ਤੇ ਮਤਲਬ ਯਾਰ ਉਹ ਮਤਲਬ NRI ਆ, ਘਰੋਂ ਬਾਹਰੋਂ ਵੀ ਚੰਗੇ ਆ ਹਨਾ, ਤੇ ਫੈਮਿਲੀ ਵੀ ਬਹੁਤ ਉਹਨਾਂ ਦੀ ਵਧੀਆ। ਠੀਕ ਆ ਉਹ ਤੇ ਚਲੋ ਗੱਲ ਬਾਅਦ ਦੀ ਆ, ਤੇ ਉਹ ਮਤਲਬ ਫੈਮਿਲੀ ਵੀ ਉਹਨਾਂ ਦੀ ਬਹੁਤ ਵਧੀਆ ਵਾ, ਤੇ ਮਤਲਬ ਸਾਡੀ ਜਿਹੜੀ ਫੈਮਿਲੀ ਆ ਉਹਨਾਂ ਨੂੰ ਮਤਲਬ ਮਿਲੇ, ਤੇ ਉਹਨਾਂ ਨੂੰ ਨਾ ਮਤਲਬ ਉਹਨਾਂ ਨੇ ਗੱਲ ਤੋਰੀ ਸੀ ਤੁਹਾਡੇ ਬਾਰੇ। ਹਾਂ ਤੇ ਉਹ ਇੱਦਾਂ ਇੱਦਾਂ ਕਹਿਣ ਦੇ ਸੀ ਵੀ ਕਹਿੰਦੇ ਤੁਹਾਡੇ ਬਾਰੇ ਮਤਲਬ ਰਿਸ਼ਤੇ ਦੀ ਗੱਲ ਕਰਨ ਦੇ ਸੀ। ਮੈਂ ਥੋੜਾ ਨਾ ਕੀਤੀ ਆ, ਘਰਦਿਆਂ ਨੇ ਕੀਤੀ ਆ, ਉਹਨਾਂ ਦੇ ਘਰਦਿਆਂ ਨੇ ਮੇਰੇ ਘਰਦਿਆਂ ਨਾਲ ਗੱਲ ਕੀਤੀ ਸੀ, ਤੇ ਮੈਨੂੰ ਘਰਦੇ ਕਹਿੰਦੇ ਸੀ ਮਤਲਬ ਤੂੰ ਪਹਿਲਾਂ ਫੋਨ ਲਾ ਲਾ ਤੇ ਪੁੱਛ ਪੁੱਛ ਲੈ ਮੜਾ ਆ ਵੀ ਕੀ ਕਹਿੰਦੇ ਆ, ਏਡਾ ਵੱਡਾ ਡਿਸੀਜ਼ਨ ਆ ਕਹਿੰਦੇ, ਫੇਰ ਪੁੱਛ ਤਾਂ ਲੈਣਾ ਚਾਹੀਦਾ ਪਹਿਲਾਂ। ਯਾਰ ਮੈਂ ਦਸ ਮੁੰਡੇ ਨਾਲ ਵਿਆਹ ਕਰਾਉਣਾ, ਕੋਈ ਮੁੰਡਾ ਤਾਂ ਨੀ ਉਹਨੇ ਦੇਖਿਆ ਹੈਗਾ? ਨਹੀਂ ਇਹ ਨੀ ਯਾਰ, ਉਹਨਾਂ ਨੂੰ ਮਤਲਬ ਉਹਨਾਂ ਨੂੰ ਜਾਣਦੇ ਆ ਨਾ ਅਸੀਂ ਯਾਰ, ਹੁਣ ਉਹਨਾਂ ਨੂੰ ਮਨਾ ਨੀ ਕਰ ਸਕਦੇ ਅਸੀਂ। ਤੁਸੀਂ ਜਾਣਦੇ ਹੋ, ਮੈਂ ਥੋੜੀ ਜਾਣਦੀ ਆ, ਮੈਂ ਤਾਂ ਕਿੱਦਾਂ ਕਿਸੇ ਦੇ ਨਾਲ ਮਤਲਬ ਗੱਲ ਕਰਨਾ, ਮੈਂ ਕਿਸੇ ਨੂੰ ਜਾਣਦੀ ਨਾ, ਮੈਂ ਕਦੇ ਦੇਖਿਆ ਨਾ, ਮੇਰੀ ਕਦੇ ਗੱਲ ਹੋਈ ਆ, ਮਤਲਬ ਤੂੰ ਸਮਝ ਸਕਦਾ ਹੈ ਜਦੋਂ ਕਿਸੇ ਨੂੰ ਤੁਸੀਂ ਜਾਣ, ਅੱਜ ਦੇ ਟਾਈਮ 'ਚ ਤਾਂ ਤੈਨੂੰ ਪਤਾ ਹੀ ਆ ਕਿ ਤੁਸੀਂ ਕਿਸੇ ਨੂੰ ਜਾਣਦੇ ਹੋ, ਮਤਲਬ ਜਾਣਦੇ ਵੀ ਹੈਗੇ ਤਾਂ ਵੀ ਅਗਲਾ ਬੰਦਾ ਕਿੱਦਾਂ ਤੁਹਾਨੂੰ ਟ੍ਰੀਟ ਕਰਦਾ ਆ, ਕੀ ਕਰਦਾ ਆ, ਕੁਛ ਨੀ ਪਤਾ ਯਾਰ, ਜਿਹੜੇ ਬੰਦੇ ਨੂੰ ਤੁਸੀਂ ਜਾਣਦੇ ਹੀ ਨੀ ਉਹਦੇ ਨਾਲ ਤੁਸੀਂ ਕਿੱਦਾਂ ਮਤਲਬ ਕੁਛ ਸਮਝਦਾਰ ਆ। ਯਾਰ ਚਲੋ ਉਹ ਤਾਂ ਹੈਗਾ ਵਾ, ਪਰ ਉਹਨਾਂ ਨੂੰ ਹੁਣ ਅਸੀਂ ਮਨਾ ਨਹੀਂ ਨਾ ਕਰ ਸਕਦੇ, ਅਸੀਂ ਉਹਨਾਂ ਨੂੰ ਹਾਂ ਕਰਤੀ ਆ। ਵੈਰੀ ਫਨੀ ਆ, ਤੂੰ ਮਤਲਬ ਲਾਈਫ ਮੇਰੀ ਆ ਹੈ, ਡਿਸੀਜਨ ਮੇਰਾ ਹੋਣਾ ਚਾਹੀਦਾ, ਤੇ ਤੂੰ ਮਤਲਬ ਤੂੰ ਉਹਨਾਂ ਨੂੰ ਹਾਂ ਕਰ ਦਿੱਤੀ ਹੋਈ ਤੇ ਤੂੰ ਉਹਨੂੰ ਨਾ ਨਹੀਂ ਕਰ ਸਕਦਾ। ਯਾਰ ਮੈਂ ਤੁਹਾਨੂੰ ਹੁਣ ਹਾਂ ਕੀਤੀ ਸੀ, ਘਰਦਿਆਂ ਨੇ ਕਹਿੰਦੇ ਕਹਿੰਦੇ ਚਲੋ ਕੋਈ ਨਾ। ਦੀਪ ਤੂੰ ਹੱਦ ਤੋਂ ਪਾਗਲ ਹੋ ਗਿਆ, ਤੂੰ ਮਤਲਬ ਮੇਰੀ ਲਾਈਫ ਆ, ਵਿਆਹ ਮੈਂ ਕਰਾਉਣਾ ਕਿ ਤੂੰ ਕਰਾਉਣਾ, ਜਿਹੜਾ ਤੂੰ ਤੂੰ ਉਹਨਾਂ ਨੂੰ ਨਾ ਨਹੀਂ ਕਰ ਸਕਦਾ, ਮਤਲਬ ਮੇਰੀ ਮਰਜ਼ੀ ਹੈ ਕਿ ਮੈਂ ਕਰਾਉਣਾ ਕਿ ਨਹੀਂ ਕਰਾਉਣਾ, ਧੱਕਾ ਥੋੜੀ ਹੈ ਕੋਈ। ਯਾਰ ਮੁੰਡਾ ਵੀ ਚੰਗਾ ਵਾ, ਹੋਵੇ ਨਾ ਮੁੰਡਾ ਨਹੀਂ ਚੰਗਾ, ਰਹੂਗਾ ਆਪਣੇ ਘਰੇ ਰਹੂਗਾ, ਮੈਂ ਥੋੜੀ ਉਹਨੂੰ ਜਾਣਦੀ ਆ। ਯਾਰ ਇੱਕ ਨਾ ਇੱਕ ਦਿਨ ਵਿਆਹ ਕਰਨਾ ਹੀ ਆ, ਫੇਰ ਕੀ ਹੋ ਗਿਆ? ਇੱਕ ਨਾ ਇੱਕ ਦਿਨ ਕਰਨਾ ਆ, ਮਤਲਬ ਹਾਲੇ ਤਾਂ 5-6 ਸਾਲ ਸੋਚ ਵੀ ਨਹੀਂ ਰਹੀ ਆ, ਐਂਡ ਮੈਨੂੰ ਤਾਂ ਇਹ ਚੀਜ਼ ਤੋਂ ਡਰ ਲੱਗਦਾ, ਮੈਂ ਸੋਚ ਹੀ ਨਹੀਂ ਰਹੀ, ਮਤਲਬ ਮੇਰੇ ਦੂਰ ਦੂਰ ਤੱਕ ਦਿਮਾਗ ਦੇ ਵਿੱਚ ਨਹੀਂ ਆ ਕਿ ਦੈਟ ਹਾਂ ਵਿਆਹ ਵੀ ਕਿਸੇ ਦਾ। ਐਂਡ ਸੈਕਿੰਡਲੀ ਤੂੰ ਤੈਨੂੰ ਪਤਾ ਅੱਜ ਦਾ ਟਾਈਮ ਕਿਵੇਂ ਦਾ,
मतलब सानू क्या ही साडे तो ना नहीं हुई यही क्या भी उन्होंने केड़ा ना करनी है सानू अच्छा मैं तेन ना नहीं करनी है हद हो गई मतलब मेरी कोई मर्जी नहीं है ठीक है हाँ कि कोई भी बंदा आके रिश्ते की गल करूगा ना कर सकते मैं हाँ करा दू मैं ब्याह करा लू मैं बड़ी तेन की कवा होना जल्दी मैं तोरन दी यार तोरन दी गल थोड़ी ना होंगी होगा अपने घरे होगा है यार तोरन दी गल थोड़ी ना होंगी हूं अह कह बैठे हूं अह मना थोड़ी ना कर सकते उन्होंने भी जो भी जेडे भी मुंडे की गल कर रहा है फैमिली नो ठीक है उन्होंने रिश्ते की गल की मैं चीज नो ठीक है समझ रही हूं चीज है ना तेरी फैमिली को ना नहीं हुई मैं चीज भी समझ रही हूँ ठीक है तेरे को ना नहीं हुई पर हूं अहि करिए ऐदा भी उन्होंने कहता वा भी कल उन्होंने घरे जाना घरद्या ने भी इधरों कहता कहते कल उन्होंने पापा ना गल कर आने पागल हो गया चलो करूंगा बाय बाय टाटा गुड बाय गया जो जानन दी गल तां बाद च हुण घरदिआं तक गल पहुंच गई है ना मेरे घरदिआं तक थोड़ी पहुंची पापा नूं थोड़ी हाले कुछ पता तू कहिंदा मैं कल अज घरे आ जाऊंगी मतलब मैनूं कोई पता नहीं कि कौन है की है तुसीं कल तूं कह रहे कि जदों उन्हां लगे घरे आ जाऊंगी पापा किवें रिएक्ट करूंगे तू पागल ना सोचा कि मतलब जवाब देवां यार यार जवाब की देना कि मेनू नहीं मैं मेनू नहीं करना हले कुछ भी इदा दा यार हुन मैं मना नहीं कर सकदा हुन तां तुहानू करना ही पैना दीप तेरे दिमाग दे विच की कहवां तैनू पत्थर पै गया दिमाग ते कोई गल्ला करी जांदा बार बार तू ट्रस्ट नहीं कर सकदे यार मेरी केड़ा उम्र आ जे मेरी उम्र होगी मैं करा लूंगा तुही केड़ा गलत डिसीजन लेना मेरी कि बहुत उम्र लंघ गई हुई है जेड़ा मेनू ओनी ओ है कि तन्नू नहीं करवाना यार फिर भी एक ना एक दिन तो कराऊंगा ही हुन नहीं कराना मैं नहीं कराना मैं नहीं मेनू नहीं मेनू डर लगदा है आई चीजा तो कल अगला बंदा आई डोंट नो किवें दा होएगा यार बहुत चंगी है सानू पता आना तू खुद
ਖੁਦ ਬੋਲਣਾ ਕਿ ਮੇਰੇ ਘਰਦੇ ਨੂੰ ਜਾਣਦੇ ਆ ਸਾਡੇ ਦੂਰ ਦੇ ਰਿਲੇਟਿਵ ਮੁੰਡਾ ਐਨ ਆਰ ਆਈ ਆ ਬਾਹਰੋਂ ਦੀ ਆਏ ਤਾਂ ਤੂੰ ਕਿਵੇਂ ਤੈਨੂੰ ਕਿਵੇਂ ਪਤਾ ਕਿ ਜੈਟ ਬਾਹਰ ਕਿਵੇਂ ਦੇ ਹੋਣਗੇ ਜਾਂ ਕਿਵੇਂ ਦੀ ਕਿਵੇਂ ਦਾ ਮੁੰਡਾ ਹੋਏਗਾ ਕਿ ਕੋਈ ਆਉਂਦਾ ਵਾ ਡਰੱਗ ਵਗੈਰਾ ਜਾਂ ਡਰਿੰਕ ਵਗੈਰਾ ਨੀ ਕਰਦਾ ਹੋਊਗਾ ਤੈਨੂੰ ਕਿਵੇਂ ਪਤਾ ਐਂਡ ਇਹ ਚੀਜ਼ਾਂ ਸਾਰੀਆਂ ਦੂਰ ਦੀਆਂ ਬਾਹਰ ਦੀ ਗੱਲਾਂ ਨੇ ਮੈਂ ਕਰਾਉਣਾ ਹੀ ਨੀ ਆ ਯਾਰ ਹੁਣ ਯਾਰ ਮੈਂ ਕੀ ਜਵਾਬ ਦਵਾਂ ਯਾਰ ਮੈਨੂੰ ਦੱਸੋ ਮੈਂ ਕੀ ਜਵਾਬ ਦਵਾਂ ਮੈਨੂੰ ਤਾਂ ਦੱਸੋ ਮੈਨੂੰ ਨਹੀਂ ਪਤਾ ਤੂੰ ਕੀ ਜਵਾਬ ਦੇਣਾ ਕੀ ਨਹੀਂ ਜਵਾਬ ਦੇਣਾ ਮੈਂ ਤੈਨੂੰ ਇੰਨੀ ਚੀਜ਼ ਬੋਲਦੀ ਸੀ ਕਿ ਦੈਟ ਤੂੰ ਪਾਗਲ ਹੋਵਾਂਗੂ ਮੈਨੂੰ ਆਹ ਕੋਈ ਗੱਲ ਕੋਈ ਲੌਜਿਕ ਨਹੀਂ ਬਣਦਾ ਇਸ ਗੱਲ ਦਾ ਕਿ ਦੈਟ ਸਡਨਲੀ ਕੋਈ ਏਦਾਂ ਦਾ ਬੰਦਾ ਤੁਹਾਡਾ ਰਿਲੇਟਿਵ ਚੋਂ ਨਿਕਲ ਕੇ ਆਉਂਦਾ ਬਾਹਰੋਂ ਦੀ ਆਉਂਦਾ ਜੀ ਆਹ ਲੈ ਜੀ ਰਿਸ਼ਤੇ ਦੀ ਗੱਲ ਹੋ ਗਈ ਤੇ ਤੁਸੀਂ ਆਹ ਕਰ ਦਿੱਤੀ ਤੇ ਮਤਲਬ ਯਾਰ ਵੱਧ ਹੁੰਦੀ ਯਾਰ ਕੀ ਕਰਾਂ ਯਾਰ ਇੱਕ ਮਿੰਟ ਦੇ ਹੋਲਡ ਰੱਖੋ ਯਾਰ ਇੱਕ ਮਿੰਟ ਫੋਨ ਆ ਰਿਹਾ ਮੈਨੂੰ ਵਿੱਚ ਕਾਲ ਆ ਰਹੀ ਇੱਕ ਮਿੰਟ ਰੁਕਿਓ ਹਾਂਜੀ ਮੈਂ ਇਹ ਕਹਿੰਦਿਆਂ ਸੀ ਯਾਰ ਤੂੰ ਮੇਰੀ ਗੱਲ ਸੁਣ ਤੂੰ ਆਂਟੀ ਜੀ ਨਾਲ ਮੇਰੀ ਗੱਲ ਕਰਾ ਮੈਂ ਆਪਣੇ ਤਰੀਕੇ ਨਾਲ ਵਧੀਆ ਤਰੀਕੇ ਨਾਲ ਉਹਨੂੰ ਸਮਝਾਉਂਗੀ ਐਂਡ ਕਿ ਉਹਨਾਂ ਇਹ ਤਾਂ ਉਹਨਾਂ ਨੂੰ ਵੀ ਪਤਾ ਹੈ ਨਾ ਯਾਰ ਮੈਂ ਬਹੁਤ ਸਮਝਾਇਆ ਉਹਨਾਂ ਨੂੰ ਮੈਂ ਬਹੁਤ ਕਿਹਾ ਸੀ ਮੈਂ ਕਿਹਾ ਯਾਰ ਉਹਨਾਂ ਦੀ ਹਲੇ ਉਮਰ ਹੈ ਨਹੀਂ ਇੱਦਾਂ ਉਹ ਕਹਿੰਦੇ ਪਰ ਫੇਕ ਹੀ ਆ ਕਹਿੰਦੇ ਤੂੰ ਇੱਕ ਵਾਰੀ ਗੱਲ ਤੇ ਕਰ ਮੈਂ ਕਿਹਾ ਚਲੋ ਮੈਂ ਪੁੱਛਦਾ ਕਹਿੰਦੇ ਆਪਾਂ ਕੱਲ ਉਹਨਾਂ ਦੇ ਘਰ ਜਾ ਕੇ ਆਣਾ ਵਾ ਘਰ ਆਣ ਦੀ ਕੋਈ ਦਿੱਕਤ ਨਹੀਂ ਆ ਉਹ ਤਾਂ ਆਲਵੇਸ ਵੈਲਕਮ ਕਹਿੰਦੇ ਮੁੰਡੇ ਵਾਲਿਆਂ ਨੂੰ ਲੈ ਕੇ ਆਣਾ ਵਾ ਇਹ ਚਲੇ ਚੁੱਪ ਕਰ ਜਾ ਮੁੰਡੇ ਵਾਲਿਆਂ ਨੂੰ ਲੈ ਕੇ ਆਊਂਗਾ ਮੈਂ ਇੱਥੇ ਫੋਨ ਬੰਦ ਕਰ ਦੇਣਾ ਮੈਂ ਮੈਂ ਨਹੀਂ ਜਾਣਾ ਤੂੰ ਪਾਗਲ ਹੋ ਗਿਆ ਯਾਰ ਪਾਪਾ ਦੇ ਦਿਮਾਗ ਦੇ ਵਿੱਚ ਇੱਦਾਂ ਦੀ ਗੱਲ ਬਾੜ ਕੇ ਰਿਸ਼ਤੇ ਵਾਲੀ ਹਾਂ ਨਹੀਂ ਹੁਣ ਮੈਂ ਉਹਨੂੰ ਕਿਹਾ ਹੋਇਆ ਕਿ ਨਾ ਆਂਗੇ ਮੈਂ ਰੈਡੀ ਨਹੀਂ ਉਸ ਤੋਂ ਬਾਅਦ ਉਹਨਾਂ ਨੇ ਕਦੇ ਮੇਰੇ ਨਾਲ ਗੱਲ ਨਹੀਂ ਕੀਤੀ ਨਾ ਆਂਗੇ ਮਤਲਬ ਜਦੋਂ ਮੈਂ ਖੁਦ ਰੈਡੀ ਹੋਊਂਗੀ ਤਾਂ ਮੈਂ ਉਹਨੂੰ ਬੋਲ ਦੂੰਗੀ ਤੇ ਤੂੰ ਆਗੇ ਦਿਮਾਗ 'ਚ ਤੇ ਗੱਲ ਪਾ ਦੇ ਐਡਾ ਰੇ ਰਿਸ਼ਤਾ ਲੈ ਕੇ ਆ ਜਾ ਤੂੰ ਮੈਨੂੰ ਵੀ ਜਵਾਬ ਦੇ ਦਿਓ ਯਾਰ ਮੈਂ ਕੀ ਕਹਾਂ ਹੁਣ ਤੈਨੂੰ ਕਹਿ ਦਿੱਤੀ ਮੈਂ ਨਹੀਂ ਕਰਾਂ ਮੈਂ ਨਹੀਂ ਰੈਡੀ ਹਾਂ ਮੈਨੂੰ ਡਰ ਲੱਗਦਾ ਆ ਯਾਰ ਤੁਸੀਂ ਮੇਰੇ ਤੇ ਤਾਂ ਟਰਸਟ ਰੱਖੋ ਮਤਲਬ ਚੰਗੇ ਆ ਯਾਰ ਮੈਨੂੰ ਤੇਰੇ ਤੇ ਟਰਸਟ ਹੈ ਮੈਨੂੰ ਤੇਰੇ ਘਰ ਦੇ ਟਰਸਟ ਵੀ ਆ ਮੈਨੂੰ ਆਪਣੇ ਪਾਪਾ ਤੇ ਟਰਸਟ ਵੀ ਮੈਨੂੰ ਮੈਨੂੰ ਟਰਸਟ ਹੈ ਬਟ ਮੈਂ ਨਹੀਂ ਰੈਡੀ ਨਹੀਂ ਆ ਮੈਨੂੰ ਡਰ ਲੱਗਦਾ ਆ ਠੀਕ ਆ ਯਾਰ ਮੇਰੇ ਤੇ ਟਰਸਟ ਨਹੀਂ ਨਾ ਹੈਗਾ ਫਿਰ ਰਹਿਣ ਦੋ ਕੋਈ ਚੱਕਰ ਨਹੀਂ ਅੱਗੇ ਤੋਂ ਨਾ ਮੈਨੂੰ ਬੁਲਾਇਓ ਯਾਰ ਲੈ ਯਾਰ ਹੱਦ ਹੋ ਗਈ ਦੀਪ ਹੁਣ ਮੈਂ ਹੁਣ ਠੀਕ ਆ ਤੇਰੇ ਟਰਸਟ ਦੇ ਚੱਕਰ ਦੇ ਵਿੱਚ ਮੈਂ ਆਪਦੀ ਜ਼ਿੰਦਗੀ ਦੇ ਨਾਲ ਰਿਸਕ ਲੈ ਲਵਾਂ ਹੈ ਯਾਰ ਜ਼ਿੰਦਗੀ ਨਾਲ ਰਿਸਕ ਲੈਣ ਦੀ ਵਿੱਚ ਕਿਹੜੀ ਗੱਲ ਹੈ ਮੇਰੇ ਤੇ ਟਰਸਟ ਹੋਣਾ ਚਾਹੀਦਾ ਤੈਨੂੰ ਵੀ ਤਾਂ ਮੇਰੇ ਜੇ ਮੈਨੂੰ ਤੇਰੇ ਤੇ ਟਰਸਟ ਆ ਤੂੰ ਵੀ ਤਾਂ ਮੇਰੇ ਤੇ ਟਰਸਟ ਰੱਖਣਾ ਮੈਂ ਤੈਨੂੰ ਇਹ ਨਹੀਂ ਕਹਿਣੀ ਕਿ ਯਾਰ ਤੂੰ ਗਲਤ ਬੋਲਦਾ ਜਾਂ ਮੈਨੂੰ ਤੇਰੇ ਤੇ ਟਰਸਟ ਨਹੀਂ ਆ ਪਰ ਤੂੰ ਮੇਰਾ ਪੁਆਇੰਟ ਆਫ ਵਿਊ ਸਮਝ ਨਾ ਠੀਕ ਆ ਯਾਰ ਕੋਈ ਚੱਕਰ ਨਹੀਂ ਹੁਣ ਅਸੀਂ ਮਨਾ ਕਰ ਦਾਂਗੇ ਉਹਨਾਂ ਨੂੰ ਯਾਰ ਕੋਈ ਨਾ ਗਾਹਾਂ ਤੋਂ ਫਿਰ ਕੋਈ ਚੱਕਰ ਨਹੀਂ ਕਿਤੋਂ ਕਹਿ ਦਾਂਗੇ ਦੁਬਾਰ ਤੋਂ ਬੈਕ ਕਾਲ ਲਾ ਕੇ ਹੁਣ ਉਹਨਾਂ ਨੂੰ ਯਾਰ ਕਹਿ ਦਈਏ ਵੀ ਸਾਰਾ ਕੁਛ ਪ੍ਰੈਂਕ ਹੀ ਮੈਂ ਮਜ਼ਾਕ ਕਰਨ ਡਿਆ ਸੀ ਉਹ ਤਾਂ ਰੋਣ ਹੱਕੇ ਹੋ ਗਏ ਇੱਧਰ ਮੈਂ ਵੀ ਸੀਰੀਅਸ ਸੀ ਮੈਂ ਹੱਸਣ ਵੀ ਡਿਆ ਸੀ ਵਿੱਚ ਵਿੱਚ ਤੁਹਾਨੂੰ ਪਤਾ ਲੱਗ ਗਈ ਆ ਹੁਣ ਦੁਬਾਰ ਤੋਂ ਆਪਾਂ ਫੋਨ ਲਾ ਕੇ ਉਹਨਾਂ ਨੂੰ ਕਹਿ ਦਈਏ ਸਾਰਾ ਕੁਛ ਪ੍ਰੈਂਕ ਸੀਗਾ ਤੇ ਅੱਗੇ ਗੱਲ ਨਾ ਕੋਈ ਵਧਾ ਦੇਣ ਉਹ ਕਿਸੇ ਅੱਗੇ ਕਿਸੇ ਨੂੰ ਨਾ ਕਹਿ ਦੇਣ ਸੋ ਆਪਾਂ ਫੋਨ ਲਾ ਕੇ ਕਹਿ ਦਈਏ ਯਾਰ ਗੱਲ ਤੇ ਸੁਣ ਲਓ ਹੁਣ ਤੂੰ ਕਿਹੜੀ ਗੱਲ ਸੁਣਨੀ ਤੂੰ ਮੇਰੇ ਦਿਮਾਗ 'ਚ ਆਲਰੇਡੀ ਲੋਡ ਪਾ ਦਿੱਤਾ ਖਿੱਜੇ ਖਾਲੀ ਪਏ ਯਾਰ ਤੁਸੀਂ ਇੰਨਾ ਹਾਂ ਤਾਂ ਤੈਨੂੰ ਨਹੀਂ ਪਤਾ ਲੱਗਦਾ ਪਿਆ ਤੂੰ ਤੂੰ ਮੈਨੂੰ ਮੈਨੂੰ ਸਡਨਲੀ ਤੂੰ ਇੱਕਦਮ ਪਤਾ ਨਹੀਂ ਕਿੱਧਰੋਂ ਦੀ ਆ ਕੇ ਤੂੰ ਮੈਨੂੰ ਇਹ ਚੀਜ਼ ਬੋਲ ਰਿਹਾ ਕਿ ਦੈਟ ਹਾਂ ਕਿ ਤੂੰ ਕੋਈ ਰਿਸ਼ਤਾ ਲੱਭਿਆ ਆ ਤੇ ਤੂੰ ਨਾ ਨਹੀਂ ਕਰ ਸਕਦਾ ਨਾ ਤੇ ਮੇਰੇ ਘਰੇ ਤੂੰ ਲੈ ਕੇ ਅਗਲੇ ਨੂੰ ਆ ਜਾਏਗਾ ਕੱਲ੍ਹ ਤੂੰ ਖੁਦ ਦਿਮਾਗ ਲਗਾ ਲਾ ਤੂੰ ਕਿਹੋ ਜਿਹੀ ਗੱਲਾਂ ਕਰਦਾ ਪਿਆ ਤੂੰ ਫਿਰ ਤੂੰ ਮੈਨੂੰ ਐਕਸਪੈਕਟ ਕਰ ਰਿਹਾ ਕਿ ਹਾਂ ਮੈਂ ਫੋਨ ਚੱਕਾਂ ਸਾਰਾ ਪ੍ਰੈਂਕ ਸੀਗਾ ਤੁਹਾਨੂੰ ਪਾਗਲ ਬਣਾਇਆ ਵਲੌਗ ਚੱਲਣ ਦਿਆ ਮੇਰਾ ਉੱਧਰ ਪ੍ਰੈਂਕ ਕੀਤਾ ਤੁਹਾਡੇ ਤੇ ਫਿਰ ਹੈਲੋ ਸਾਰਾ ਪ੍ਰੈਂਕ ਹੀ ਤੁਹਾਨੂੰ ਕੀ ਲੱਗਾ ਯਾਰ ਮੈਂ ਇੱਦਾਂ ਕਰੂੰ ਮਤਲਬ ਮੈਂ ਖਾਣਾ ਖਾ ਰਹੀ ਹਾਂ ਤੇ ਮੇਰਾ ਖਾਣਾ ਡਾਈਜੈਸਟ ਨਹੀਂ ਹੋਇਆ ਮੈਨੂੰ ਮੈਨੂੰ ਵੋਮਿਟ ਆ ਕਰਨ ਹੋ ਰਹੀ ਆ ਮੈਨੂੰ ਘਬਰਾਹਟ ਹੋ ਰਹੀ ਆ ਤੇ ਤੇਰੇ ਲਈ ਸਾਰਾ ਡਰਾਮਾ ਸੀਗਾ ਪ੍ਰੈਂਕ ਕਰ ਰਿਹਾ ਸੀ ਤੂੰ ਓ ਭਰਾਵਾ ਮੈਨੂੰ ਨਾ ਕਮੈਂਟਸ ਆ ਰਹੇ ਸੀ ਤੁਸੀਂ ਪ੍ਰੈਂਕ ਕਰੋ ਗਿੰਨੀ ਤੇ ਪ੍ਰੈਂਕ ਕਰੋ ਪ੍ਰੈਂਕ ਕਰਨ ਲਈ ਤੁਹਾਨੂੰ ਆਹੀ ਟੌਪਿਕ ਮਿਲਿਆ ਸੀ ਤੂੰ ਚਲੋ ਰੋਣਾ ਰੋਣਾ ਦੀ ਕਿਹੜੀ ਗੱਲ ਹੈ ਇੱਥੇ
ਮੈਨੂੰ ਘਬਰਾਹਟ ਹੋ ਰਹੀ ਹੈ ਤੂੰ ਸੋਚ ਨਹੀਂ ਸਕਦਾ ਮੈਨੂੰ ਲਿਟਰਲੀ ਪਸੀਨਾ ਆਇਆ ਹੋਇਆ ਆ चैनल नु कर लो चैनल नु कर लो subscribe like share comment karna na bhulya na bhulna guys mazu pehli bada hasa re mainu bhi bhai cute ho gaya se tanu kive da laga vlog zarur dassi baki milde hain apan next vlog channel nu kar lo subscribe।